करतारपुर कोरीडोर खुल चुकिया, देश दुनिया दे विच खुशियां मनाईया जा रही ने। अज गुरपुरब के मौके पर सुल्तानपुर लोधी दे विच समागम किए जा रहे हैं। इस तो पहला करतारपुर कोरीडोर खुलन के मौके पर एक डेलीगेशन पाकिस्तान गया सी, गुरद्वारा करतारपुर साहिब के दर्शन करके आया। सब तो हाईलाइट परसन रहे सन नवजोत सिंह सिद्धू, ते नवजोत सिंह सिद्धू दे बहुत ही नज़दीक बैठे सन कवर सिंह, कवर संधु साहब। संधु साहब साढ़े नाल नहीं, इन्हां नाल गल करदे। संधु साहब, तुसीं करतारपुर साहिब जाके आए हो, बड़ा अच्छा एक्सपीरियंस रहा जिवें कि सारे ने शेयर किया, तो तुहाडा एक्सपीरियंस किस तरीके दा रहा? देखो जी, बहुत चंगा एक्सपीरियंस सी। मैं अपने नूं बहुत खुशकिस्मत समझदा वां वी अपनी जिंदगी दे विच मैं मेरे वाइफ ही नाल सी, और सानूं सारिया नूं ये मौका मिलिया कि अपनी लाइफ दे विच असीं गुरु साहब दे 550वें प्रकाश पुरब ते करतारपुर साहब, जिथे उन्होंने अपनी गुरु साहब ने जिंदगी दे बहुत साल अखीरले साल उत्थे कट्टे, उत्थे जाण दा मौका मिलिया, उत्थे दर्शन करन दा मौका मिलिया। सानू नहीं सी अंदाज़ा कि साड़ी जिंदगी च सारा सपना जिहड़ा है पूरा होजू। सो ये बहुत चंगा एक्सपीरियंस सीगा, इट वॉज़ ए ग्रेट एक्सपीरियंस, बड़ा हंबलिंग एक्सपीरियंस सीगा। इस अलावा जदों अंदर गए सी, इमीग्रेशन करा रहे सी, तो तुहानू एक टेबल ते देखा गया, उस टेबल दे उत्ते नवजोत सिंह सिद्धू भी बैठे सन, तुसीं भी बैठे सो, सूप वगैरह भी पीता, की चर्चा होई? तुहानू लगदा कि जो क्रैडिट जा रहा नवजोत सिंह सिद्धू नूं जाना चाहिए? देखो जी, क्रैडिट की पहलों आपां गल कर लईए, जरूर क्रैडिट जिहड़ा वा नवजोत सिद्धू नूं जाना चाहिए वा। आपां इन्ने साल की अरदास करते रहे, इन्ने साल दीआं अरदासां कईआं ने कीतीआं, आस करते रहे, सरकारां ने कोशिशां भी कीतीआं। आफ्टर ऑल हुण इह कोरीडोर क्यों खुल्लिआ, इहदा रीज़न वेख्या जावे ते उह इहो ही आ कि उधर इमरान खान साहब और इधर नवजोत सिंह सिद्धू, इन्हां दोवां दी दोस्ती आ, इन्हां ने गलबात कीती, और नवजोत सिंह सिद्धू ने मंग की कि तुसीं इह क्यों नहीं कर दिंदे। उन्हें कहा मैं इतने विचार कर लेना, फिर उन्होंने अपने पूछा, अफसरों नूं पूछा, और अफसरों ने दसिया भी सिर्फ 4 किलोमीटर का फासला वा, और उन्होंने ये गल मान ली। सो इहदा क्रैडिट तो डेफिनेटली नवजोत सिंह सिद्धू नूं बहुत हद तक जाता वा। उस तो बाद सरकार ने उन्हें फॉलोअप किया, सरकार नूं भी क्रैडिट जाता, पर आपां नवजोत सिंह सिद्धू नूं ये कह दिए, उन्हें क्रैडिट देने वालों के विचों नूं बाहर ही कढ दिए, ये मेरे ख्याल एक सरासर बेइंसाफी है। और ये ते मैं कहूँगा भी एक तरीके की आप पॉलिटिक्स कर रहे हैं, गुरु नानक साहब के नाँ पर किसी तरीके की भी सियासत करनी जी सही नहीं। सो उन्हें क्रैडिट डेफिनेटली नवजोत सिंह सिद्धू जाता, और तुम अंदाज़ा नहीं ला सकते भी उत्थे संगत करतारपुर साहब के दुनिया भर तो आईया सी। मैं जो उत्थे मत्था टेकिया ना, तो मैं थले निगाह मारी, तो दुनिया की कोई यही करंसी नहीं सी जी सामने लोगों ने जो चढ़ावा दिता सी वो नहीं होवे, उत्थे सारिया करंसियां उत्थे नज़र सी। इतों अंदाज़ा ला लो भी कितों कितों लोग आए सी, और सारे वो नवजोत सिद्धू दे नाल फोटो खिचाउणा चाहुंदे सी, उहदी तारीफ कर रहे सी। सो क्रैडिट असीं लोकी दईए ना दईए, क्रैडिट ते उत्तों वाले ने ही देता, मैं तो इहो कहूँगा। बाकी तुसीं गल कीती आ भी असीं इमीग्रेशन वेले उत्थे बैठे सीगे, देखो वो बड़ी लंबी वेट हो गई सीगी, और मैं कहूँगा भी ये अनफेयर भी सीगा अधिकारियों वालों जो साडे नाल कीता। उन्होंने सानूं उन्होंने कहा जी 10 बजे तो पहलों पहुँचो, जे 10 बजे तक ना पहुँचोगे उत्थे ते तुसीं अंदर नहीं जा सकोगे। तो असीं सारे 9:30-10 सवेर दे चले उत्थे पहुँच गए, और उत्थे सानू करीब 1:30-2 तक वेट कराई गई। उत्थे जे प्रधानमंत्री का टाइम सानू दस्या सी भी 12 बजे आना सी, जे टाइम ही उन्हां दा 1:30 बजे का ही सानू दसना चाहिदा सी, आफ्टर ऑल रिस्पोंसिबल MP MLA सीगे, कोई नुमाइंदे सी लोकां, नुमाइंदे सी लोकां दे, तुसीं लोकां दे नुमाइंदियां दी लोकां दे टाइम दी कदर ही नहीं कीती कोई। सो एक तो ये ठीक है, बड़ा चंगा इंतजाम सी, खाना बड़ा वधिया सी, सब कुछ ठीक है, लेकिन टाइम की कदर जिहड़ी आ वो बहुत जरूरी सी। जो उत्थे बैठे सीगे ते नवजोत सिद्धू नाल मेरी बड़ी पुरानी वाकफियत है, दोस्ती है, मेरे बहुत अजीज़ भी ने, मैं जदों अखबारों के काम करता सी मैं लगातार मिलते रहे, मेरे को आते भी रहे। सो जदों उन्होंने मैनू वेख्या, मैं उन्होंने मिलन गया, तो वह मेरे को आके उत्थे बैठ गए। उत्थे कोई असी बहुत ही सियासत की गल नहीं की, जनरली परिवार बारे पुछते रहे, और जो हालात है ये डिस्कस करते रहे, और वेट करते रहे भी लांघा खुले तो अगे जाइए। सो लोगों ने लोग कई अंदाज़ा लाने होने भी उत्थे पता नहीं की पॉलिटिक्स डिस्कस हो गई, कोई यह जी पॉलिटिक्स डिस्कस नहीं हुई। उन्होंने जरूर दसिया भी किवें ये पॉसीबल हो सकिया, इमरान खान साहब नाल या पाकिस्तान के अधिकारियों उन्होंने की गलबात हुई, ये उन्होंने विस्तार के गल की साढ़े नाल। उन्होंने ये भी दसिया भी पिछले कुछ महीनों तो वो मेडिटेशन कर रहे, और मेडिटेशन के उन्होंने माइंड की गल् आईया, ये भी उन्होंने जिक्र किया। और जी जफ़ी कुछ लोगों ने बड़ी बदनाम करने की कोशिश की है, वो उन्होंने एक कविता लिखी है, वो कविता भी उन्होंने साढ़े नाल शेयर की भी यहोजी जफ़ी नाल जे लांघे खुल जाते हैं तो
ਉਹ ਤੇ ਹਜ਼ਾਰਾਂ ਸੈਂਕੜੇ ਜੱਫੀਆਂ ਪਾਉਣ ਨੂੰ ਤਿਆਰ ਨੇ। ਸੋ ਇਹੋ ਜਿਹੀਆਂ ਗੱਲਾਂ ਇਹ ਜਿਹੜੀ ਫੁਲਕੀਆਂ ਗੱਲਾਂ ਹੋ ਰਹੀਆਂ ਸੀਗੀਆਂ। ਹਾਲਾਂਕਿ ਜਿਹੜੀ ਇਹ ਕਵਿਤਾ ਵਾਲੀ ਗੱਲ ਤੁਸੀਂ ਕਹੀ ਆ, ਉਹਨਾਂ ਨੇ ਸਟੇਜ ਤੋਂ ਵੀ ਸੁਣਾਈ ਆ ਕਿ ਅਗਰ ਮੈਨੂੰ 100 ਜੱਫੀਆਂ ਵੀ ਪਾਉਣੀਆਂ ਪੈਣ ਤਾਂ ਮੈਂ ਪਾ ਲੂੰਗਾ। ਬਿਲਕੁਲ। ਸੋ ਇਹੋ ਜਿਹੀਆਂ ਕੋਈ ਹਲਕੀਆਂ ਫੁਲਕੀਆਂ ਗੱਲਾਂ ਹੋ ਰਹੀਆਂ ਸੀ, ਕੋਈ ਬਹੁਤ ਹੀ ਸੀਰੀਅਸ ਪੋਲੀਟਿਕਸ ਹਾਂ ਥੋੜ੍ਹੀ ਬਹੁਤ, ਆਫਟਰ ਆਲ ਉਹ ਵੀ ਸਿਆਸੀ ਲੀਡਰ ਆ, ਮੈਂ ਵੀ ਹੁਣ ਸਿਆਸਤ ਦੇ ਵਿੱਚ, ਅਸੀਂ ਜ਼ਰੂਰ ਕੁਝ ਗੱਲਾਂ ਕੀਤੀਆਂ, ਪਰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜਿਹੜੀ ਵਾਕਈ ਕੋਈ ਸ਼ੇਅਰ ਕਰਨ ਵਾਲੀ ਹੋਵੇ ਜਾਂ ਕੋਈ ਵਾਕਈ ਬੜੀ ਕੋਈ ਸੈਂਸੇਸ਼ਨਲ ਗੱਲ ਹੋਵੇ। ਔਰ ਮੈਂ ਇਹ ਵੀ ਵੇਖਿਆ ਕਿ ਔਰ ਇਹ ਉਹਦਾ ਵੱਡਾਪਨ ਆ ਵੀ ਹਾਲਾਂਕਿ ਉਹਨਾਂ ਨੂੰ ਇਗਨੋਰ ਕਰਨ ਦੀ ਕੋਸ਼ਿਸ਼ ਆ, ਇਗਨੋਰ ਕੀਤਾ ਗਿਆ। ਉੱਥੇ ਜਿਹੜਾ ਫੰਕਸ਼ਨ ਹੋਇਆ, ਪਹਿਲੋਂ ਫੰਕਸ਼ਨ ਹੋਇਆ ਸੀ, ਉਦੋਂ ਵੀ ਉਹਨਾਂ ਨੂੰ ਸੱਦਿਆ ਨਹੀਂ ਗਿਆ, ਪਰ ਉਹਨਾਂ ਦੇ ਮਨ ਦੇ ਵਿੱਚ ਮੈਂ ਵੇਖਿਆ ਵੀ ਕੋਈ ਤਲਖੀ ਨਜ਼ਰ ਨਹੀਂ ਸੀ ਆ ਰਹੀ। ਉਹ ਆਉਂਦੇ ਸੀ ਵੀ ਜੋ ਵੀ ਪਰਮਾਤਮਾ ਕਰਦਾ ਸ਼ਾਇਦ ਚੰਗੇ ਵਾਸਤੇ ਕਰਦਾ, ਸੋ ਇਹਦੇ 'ਚ ਵੀ ਕੁਛ ਚੰਗਿਆਈ ਹੋਊਗੀ ਕੋਈ। ਸੋ ਇਹੋ ਜਿਹੀ ਗੱਲਬਾਤ ਉੱਥੇ ਹੋ ਰਹੀ ਸੀ, ਬਾਕੀ ਲੋਕ ਹੋਰ ਵੀ ਆ ਰਹੇ ਸੀ, ਮਿਲ ਰਹੇ ਸੀ, ਮੈਂ ਕੋਈ ਇਕੱਲੇ ਨਹੀਂ ਸੀ ਬੈਠੇ, ਲੋਕ ਬਥੇਰੇ ਆਉਂਦੇ ਸੀ ਉੱਥੇ। ਸੰਧੂ ਸਾਹਿਬ, ਤੁਹਾਨੂੰ ਕੀ ਲੱਗਦਾ ਨਵਜੋਤ ਸਿੰਘ ਸਿੱਧੂ ਦਾ ਸਿਆਸੀ ਕੱਦ ਕੀ ਉੱਚਾ ਹੋਏਗਾ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲ੍ਹਣ ਦੇ ਨਾਲ? ਨਵਜੋਤ ਸਿੰਘ ਸਿੱਧੂ ਦਾ ਦੇਖਿਆ ਜਾਵੇ ਜੀ, ਸਿਆਸੀ ਕੱਦ ਕਾਫੀ ਉੱਚਾ ਵਾ ਆਲਰੇਡੀ, ਇਸ ਨਾਲ ਫਰਕ ਪਿਆ ਇਹਦੇ ਨਾਲ? ਦੇਖੋ, ਇਹ ਨਾਲ ਲਾਈਮਲਾਈਟ ਦੇ ਵਿੱਚ ਜ਼ਰੂਰ ਆਏ, ਲੋਕਾਂ ਨੇ ਇਹਦਾ ਕ੍ਰੈਡਿਟ ਦਿੱਤਾ। ਜਦੋਂ ਕੱਲ੍ਹ ਨੂੰ ਮੇਰਾ ਖਿਆਲ ਹੈ ਕਿ ਇਤਿਹਾਸ ਦੇ ਅੱਖਰ ਲਿਖੇ ਜਾਣਗੇ, ਜਦੋਂ ਕਰਤਾਰਪੁਰ ਸਾਹਿਬ ਕੋਰੀਡੋਰ ਦਾ ਜ਼ਿਕਰ ਆਊਗਾ, ਤਾਂ ਉਹਦੇ 'ਚ ਨਵਜੋਤ ਸਿੰਘ ਸਿੱਧੂ ਦਾ ਨਾਂ ਜਿਹੜਾ ਵਾ ਡੈਫੀਨੇਟਲੀ, ਕੋਈ ਕਿਸੇ ਨੂੰ ਚੰਗਾ ਲੱਗੇ, ਕਿਸੇ ਨੂੰ ਮਾੜਾ ਲੱਗੇ, ਕੋਈ ਕ੍ਰੈਡਿਟ ਦੇਵੇ ਨਾ ਦੇਵੇ, ਉਹ ਸੁਨਹਿਰੀ ਅੱਖਰਾਂ ਦੇ ਵਿੱਚ ਜ਼ਰੂਰ ਲਿਖਿਆ ਜਾਊਗਾ। ਚਰਚਾਵਾਂ ਵੀ ਹੁੰਦੀਆਂ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਕਿ ਆਪਣੇ ਦੇਸ਼ 'ਚੋਂ ਬੋਲਦੇ ਨਹੀਂ, ਦੂਜੇ ਦੇਸ਼ ਦੇ ਵਿੱਚ ਗੜਕ ਕੇ ਭਾਸ਼ਣ ਦਿੰਦੇ ਨੇ, ਇਹਨੂੰ ਲੈ ਕੇ ਕਿਤੇ ਨਾ ਕਿਤੇ ਨੈਗੇਟਿਵਿਟੀ ਵੀ ਕੁਛ ਲੋਕ ਫੈਲਾ ਰਹੇ ਆ, ਇਹਨੂੰ ਲੈ ਕੇ ਤੁਸੀਂ ਕੀ ਸੋਚਦੇ? ਦੇਖੋ, ਮੌਕਾ ਜੇ ਤੁਸੀਂ ਉਹਨਾਂ ਨੂੰ ਬੁਲਾਉਂਦੇ ਉੱਥੇ ਕਰਤਾਰਪੁਰ ਸਾਹਿਬ, ਜੇ ਸੁਲਤਾਨਪੁਰ ਲੋਧੀ ਦਾ ਸੱਦਾ ਦਿੰਦੇ, ਜੇ ਜਦੋਂ ਇਨੋਗਰੇਸ਼ਨ ਹੋ ਰਹੀ ਸੀ ਉਦੋਂ ਉਹਨਾਂ ਨੂੰ ਉੱਥੇ ਬੁਲਾਉਂਦੇ ਤਾਂ ਜ਼ਰੂਰ ਬੋਲਦੇ ਹੋ। ਤੁਸੀਂ ਉਹਨਾਂ ਨੂੰ ਉਹ ਸਟੇਜਿਸ ਤੋਂ ਨਾ ਬੁਲਾਓ ਔਰ ਬਾਅਦ ਦੇ ਵਿੱਚ ਉਹਨਾਂ ਤੋਂ ਐਕਸਪੈਕਟ ਕਰੋ ਵੀ ਮੈਂ ਆਪਣੀ ਨਾਰਾਜ਼ਗੀ ਜ਼ਾਹਿਰ ਕਰਾਂ ਮੀਡੀਆ ਦੇ ਜ਼ਰੀਏ, ਜਾਂ ਉਹ ਮੇਰੇ ਖਿਆਲ ਸਹੀ ਵੀ ਨਹੀਂ ਹੋਊਗਾ। ਮੇਰੇ ਖਿਆਲ ਜਿੱਥੇ ਮੌਕਾ ਮਿਲਦਾ ਜ਼ਰੂਰ ਅਗਲਾ ਬੋਲਦਾ, ਉਹ ਸੀਨੀਅਰ ਲੀਡਰ ਆ, ਮੇਰੇ ਖਿਆਲ ਇੱਜ਼ਤ ਮਾਣ ਅਗਲਾ ਵੀ ਬੰਦਾ ਪਾਲਦਾ ਹੀ ਆ। ਸੋ ਜਿੱਥੇ ਉਹਨਾਂ ਨੂੰ ਇੱਜ਼ਤ ਮਾਣ ਮਿਲੀ ਉੱਥੇ ਉਹ ਬੋਲੇ, ਔਰ ਮੈਂ ਨੋਟਿਸ ਕਰ ਰਿਹਾ ਸੀਗਾ ਜਿੰਨੇ ਵੀ ਲੋਕ ਉਹਨਾਂ ਨਾਲ ਆਉਂਦੇ ਸੀਗੇ ਉਹ ਖੁੱਲ੍ਹੀ ਗੱਲ ਕਰਦੇ ਸੀ ਉੱਥੇ, ਇਹ ਨਹੀਂ ਵੀ ਬੋਲਦੇ ਨਹੀਂ ਗੇ ਬਿਲਕੁਲ, ਲੇਕਿਨ ਉਹ ਕਹਿੰਦੇ ਆ ਵੀ ਮੈਂ ਕੋਈ ਵਿਵਾਦ ਨਹੀਂ ਚਾਹੁੰਦਾ, ਵੀ ਐਵੇਂ ਇੱਕ ਵਿਵਾਦ ਹੋ ਜੇ ਫਿਰ ਲੋਕ ਟਰੋਲ ਕਰਨ ਲੱਗ ਪੈਂਦੇ ਆ, ਲੋਕ ਕਹਿੰਦੇ ਐਵੇਂ ਇਹਦੇ ਨਾਲ ਆਪਣਾ ਦਿਮਾਗ ਖਰਾਬ ਕਰਨ ਵਾਲੀ ਗੱਲ ਹੁੰਦੀ ਆ। ਸੋ ਇਸ ਕਰਕੇ ਉਹ ਕੰਟਰੋਵਰਸੀ ਜੋ ਸਾਨੂੰ ਉਹਨੇ ਦੱਸਿਆ, ਕੰਟਰੋਵਰਸੀ ਅਵੋਇਡ ਕਰ ਰਿਹਾ, ਇਹ ਉਹਨਾਂ ਦੀ ਪੁਰਾਣੀ ਮੇਰੇ ਖਿਆਲ ਆਦਤ ਵੀ ਹੈ। ਔਰ ਉਹਨਾਂ ਨੇ ਵੇਖਿਆ ਵੀ ਮੈਂ ਜਿਹੜੀਆਂ ਕੰਟਰੋਵਰਸੀਜ਼ ਦੇ ਵਿੱਚ ਪੈ ਵੀ ਗਿਆ ਸੀ ਉਹਦਾ ਕੋਈ ਨਿਕਲਿਆ ਕੁਛ ਨਹੀਂ। ਸੋ ਕੋਈ ਬੰਦਾ ਆਈ ਥਿੰਕ ਵਨ ਲਰਨਸ ਅ ਲੈਸਨ ਆਲਸੋ, ਬੰਦਾ ਸਬਕ ਵੀ ਸਿੱਖਦਾ ਜ਼ਿੰਦਗੀ 'ਚ। ਇਸ ਤੋਂ ਇਲਾਵਾ ਅਗਰ ਤੁਹਾਡੀ ਪਾਰਟੀ ਦੀ ਗੱਲ ਕਰ ਲੈਂਦੇ ਹਾਂ, ਕਿਉਂਕਿ ਅੱਜ ਬੜਾ ਪਾਵਨ ਦਿਨ ਹੈ, ਅੱਜ ਗੁਰਪੁਰਬ ਦਾ ਮੌਕਾ, ਇਸ ਮੌਕੇ ਦੇ ਉੱਤੇ ਸੁਲਤਾਨਪੁਰ ਲੋਧੀ ਦੇ ਵਿੱਚ ਸਟੇਜਾਂ ਲੱਗੀਆਂ ਨੇ, ਤੁਹਾਡੀ ਪਾਰਟੀ ਆ ਜਾਂ ਤੁਸੀਂ ਉਹਨਾਂ ਤੋਂ ਨਾਰਾਜ਼ਗੀ ਚੱਲ ਰਹੀ ਆ, ਤੁਸੀਂ ਉਹਨਾਂ ਦੇ MLO, ਅੱਜ ਤੁਹਾਡੀ ਪਾਰਟੀ ਦੇ ਜਿਵੇਂ ਕੁਛ ਕਹਿ ਸੀ ਚੀਮਾ ਜੋ ਕਿ LOP ਲੀਡਰ ਨੇ, ਉਹ ਜਾ ਰਹੇ ਆ, ਅਮਨ ਅਰੋੜਾ ਕਹਿੰਦੇ ਮੈਂ ਨਹੀਂ ਜਾਣਾ, ਇਸ ਨੂੰ ਲੈ ਕੇ ਵੀ ਦੋ ਫਾੜ ਹੋਈ ਦਿਖਦੀ ਆ, ਅੱਗੇ ਦੋ ਫਾੜ ਤਾਂ ਪਹਿਲੇ ਸੀ, ਹੁਣ ਤਿੰਨ ਫਾੜ ਦਿਖ ਰਹੀ ਆ ਇਸ ਪ੍ਰੋਗਰਾਮ ਨੂੰ ਲੈ ਕੇ ਵੀ ਤੁਹਾਡੀ ਪਾਰਟੀ, ਕਿ ਪਾਰਟੀ ਦੇ ਵਿੱਚ ਅੱਧੇ ਕੁ ਲੀਡਰ ਜਾ ਰਹੇ ਨੇ, ਅੱਧੇ ਕੁ ਲੀਡਰ ਨਹੀਂ ਜਾ ਰਹੇ, ਕਿ ਬਾਬੇ ਨਾਨਕ ਦੀ ਫਿਲੋਸਫੀ ਹਜੇ ਵੀ ਪਾਰਟੀ ਨਹੀਂ ਮੰਨਦੀ ਕਿ ਇੱਕ ਹੋ ਕੇ ਬੈਠਣਾ ਇੱਕ ਜਗ੍ਹਾ? ਦੇਖੋ, ਇਹਦੇ 'ਚ ਨਾ ਇਹਦੇ ਦੋ ਤਿੰਨ ਪਹਿਲੂ ਆ ਜਿਹੜਾ ਤੁਸੀਂ ਸਵਾਲ, ਬਹੁਤ ਚੰਗਾ ਸਵਾਲ ਪੁੱਛਿਆ ਵਾ। ਇੱਕ ਤਾਂ ਇਹ ਆ ਕਿ ਮੇਰਾ ਖਿਆਲ ਆ ਕਿ ਬਾਬਾ ਨਾਨਕ ਦਾ ਜਿਹੜਾ ਇਹ 550ਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਵਾ, ਫੰਕਸ਼ਨ ਹੋ ਰਹੇ ਆ, ਇਹਦੇ 'ਤੇ ਕੋਈ ਸਿਆਸੀ ਪਾਰਟੀਆਂ ਵੱਲੋਂ ਸਟੇਜਾਂ ਲੰਘਣੀਆਂ ਹੀ ਨਹੀਂ ਚਾਹੀਦੀਆਂ। ਇਹਦੇ 'ਤੇ ਮੇਰੇ ਖਿਆਲ ਇੱਕ ਸਟੇਜ ਹੋਵੇ, ਜਿਹਦਾ ਬੋਲਣਾ ਚਾਹਵੇ ਉੱਥੇ ਬੋਲੇ, ਕੋਈ ਵਿਚਾਰ ਰੱਖਣਾ ਚਾਹਵੇ ਜ਼ਰੂਰ ਬੋਲੇ। ਮੇਰੇ ਖਿਆਲ ਜਿਹੜੀਆਂ ਵੱਖਰੀਆਂ ਵੱਖਰੀਆਂ ਸਟੇਜਾਂ ਵਾ, ਜਦੋਂ ਅਸੀਂ ਕਹਿੰਦੇ ਰਹਿੰਦੇ ਹਾਂ ਵੀ ਮਾਘੀ 'ਤੇ ਜਾਂ ਹੋਰ ਮੌਕਿਆਂ 'ਤੇ ਸਟੇਜਾਂ ਇਹੋ ਜਿਹੀਆਂ ਨਹੀਂ ਲੱਗਣੀਆਂ ਚਾਹੀਦੀਆਂ, ਅਤੇ ਇਸ ਮੌਕੇ 'ਤੇ ਤਾਂ ਬਿਲਕੁਲ ਨਹੀਂ ਲੱਗਣੀ ਚਾਹੀਦੀ। ਔਰ ਮੇਰਾ ਖਿਆਲ ਮੈਨੂੰ ਬੁਰਾ ਲੱਗਾ ਕਿ ਜਿਹੜੇ ਕਰਤਾਰਪੁਰ ਸਾਹਿਬ ਦੇ ਵਿੱਚ ਵੀ ਜਾਣ ਵੇਲੇ ਜਿਹੜੀ ਡੇਰਾ ਬਾਬਾ ਨਾਨਕ 'ਚ ਵੀ ਜਿਹੜੀਆਂ ਸਟੇਜਾਂ ਉੱਥੇ ਲੱਗੀਆਂ, ਉਹ ਵੀ ਵੱਖਰੀਆਂ ਵੱਖਰੀਆਂ ਸਟੇਜਾਂ, ਇਹਨਾਂ ਦੀ ਲੋੜ ਨਹੀਂ ਸੀਗੀ। ਔਰ ਜਿਹੜੇ ਵੀ ਇਹ ਲੋਕ ਸਟੇਜਾਂ ਲਾਉਂਦੇ ਆ, ਮੈਂ ਕਿਸੇ ਦੀ ਆਲੋਚਨਾ ਨਹੀਂ ਕਰਦਾ, ਬਾਬੇ ਨਾਨਕ ਦਾ ਅੱਜ ਬਹੁਤ ਪਵਿੱਤਰ ਦਿਨ ਆ, ਲੇਕਿਨ ਜਿਹੜਾ ਵੀ ਇਹ ਸਟੇਜ ਲਾਉਂਦਾ ਵਾ, ਮੇਰੇ ਖਿਆਲ ਉਹ ਬਾਬੇ ਨਾਨਕ ਦੀ ਜਿਹੜੀ ਫਿਲੋਸਫੀ ਆ, ਉਹਦਾ ਫਲਸਫਾ ਵਾ, ਉਹਨੂੰ ਉਹ ਸਹੀ ਤਰੀਕੇ ਨਾਲ ਸਮਝਦਾ ਨਹੀਂ, ਕਿਉਂਕਿ ਕਿਸੇ ਦੀ ਵੀ ਕਿਸੇ ਨੂੰ ਇਗਨੋਰ ਕਰਕੇ ਆਪਣੀ ਵਡਿਆਈ ਕਰਨਾ, ਆਪਣੀ ਪਾਰਟੀ ਦੀ ਵਡਿਆਈ ਕਰਨਾ, ਇਹ ਗੁਰੂ ਨਾਨਕ ਸਾਹਿਬ ਨੇ ਤਾਂ ਇਹੋ ਜਿਹੀ ਗੱਲ ਕਦੀ ਕੀਤੀ ਨਹੀਂ ਸੀ, ਉਹਨਾਂ ਲੀਡਰੀ ਦੀ ਗੱਲ, ਚੌਧਰ ਦੀ ਗੱਲ ਤਾਂ ਉਹਨਾਂ ਕੀਤੀ, ਉਹਨਾਂ ਦੇ ਪੰਗਤ ਅਤੇ ਸੰਗਤ ਦੀ ਗੱਲ ਕੀਤੀ ਹੈ। ਸੋ ਮੇਰਾ ਖਿਆਲ ਹੈ ਵੀ ਕਿਸੇ ਨੂੰ ਵੀ ਗਾਂ ਇੱਕ ਸਟੇਜ ਲਾਉਣੀ, ਸੋ ਪਹਿਲੀ ਗੱਲ ਤਾਂ ਮੈਨੂੰ ਪੁੱਛਿਆ ਵੀ ਨਹੀਂ ਗਿਆ, ਵੈਸੇ ਹਾਂ ਮੈਨੂੰ ਕੁਛ NRIs ਨੇ, ਕੁਛ ਹੋਰ ਲੋਕਾਂ ਨੇ ਸਲਾਹ ਦਿੱਤੀ ਸੀ ਵੀ ਅਸੀਂ ਸਟੇਜ ਲਾਉਣਾ ਚਾਹੁੰਦੇ ਹਾਂ, ਅਸੀਂ ਚਾਹੁੰਦੇ ਤੁਸੀਂ ਉੱਥੇ ਆਓ। ਮੈਂ ਕਿਹਾ ਜੀ ਜੇ ਸਾਰੇ ਹੀ ਆਉਣਗੇ ਤਾਂ ਅਸੀਂ ਆ ਜਾਵਾਂਗੇ,
ਜੇ ਤੁਸੀਂ ਕਹੋ ਵੀ ਨਹੀਂ ਸਾਡੇ ਪਾਰਟੀ ਦੇ ਬੰਦਿਆਂ ਵਾਸਤੇ ਸਟੇਜ ਲਾਉਣੀ, ਕਹਿੰਦੇ ਨਹੀਂ ਅਸੀਂ ਜੇ ਇਸ ਪਾਰਟੀ ਦੇ ਬੰਦੇ ਨੂੰ ਨਹੀਂ ਸੱਦਣਾ, ਅਸੀਂ ਕਹਿੰਦੇ ਨਹੀਂ ਫਿਰ ਸਾਨੂੰ ਵੀ ਰਹਿਣ ਦਿਓ ਫਿਰ। ਸੋ ਮੇਰਾ ਖਿਆਲ ਹੈ ਕਿ ਇਸ ਮੌਕੇ 'ਤੇ ਜੇ ਗੁਰੂ ਨਾਨਕ ਸਾਹਿਬ ਦੀ ਆਪਾਂ ਫਿਲੋਸਫੀ ਸਹੀ ਮਾਇਨੇ 'ਚ ਫੋਲੋ ਕਰਨੀ ਆ, ਮੈਂ ਕੋਈ ਧਾਰਮਿਕ ਲੀਡਰ ਨਹੀਂ, ਮੈਨੂੰ ਕੋਈ ਬਹੁਤੀ ਗਿਆਨ ਵੀ ਨਹੀਂ ਹੈਗਾ, ਮੈਂ ਐਵੇਂ ਤੁਹਾਨੂੰ ਆਖਾਂ, ਲੇਕਿਨ ਮੇਰੀ ਜਿੰਨੀ ਕੁ ਸਮਝ ਹੈ ਉਹਦੇ ਮੁਤਾਬਕ ਬਾਬਾ ਨਾਨਕ ਦੀ ਫਿਲੋਸਫੀ ਇਹੋ ਹੀ ਆ ਵੀ ਤੁਸੀਂ ਆਪਣੀ ਮਿਹਨਤ ਕਰੋ, ਕੰਮ ਕਰੋ, ਕਿਰਤ ਕਰੋ, ਵੰਡ ਕੇ ਛਕੋ, ਅਤੇ ਜਿੱਥੇ ਕੰਟਰੋਵਰਸੀ ਅਵੋਇਡ ਹੋ ਸਕੇ ਗੱਲ ਜ਼ਰੂਰ ਆਪਣੀ ਕਰੋ, ਨਿਰਭਉ ਨਿਰਵੈਰ, ਪਰ ਜੇ ਨਿਰਭਉ ਰੱਖਣਾ ਤਾਂ ਫਿਰ ਨਿਰਵੈਰ ਵੀ ਰੱਖਣਾ। ਪਰ ਆਪਾਂ ਹੁਣ ਵੇਖ ਰਹੇ ਹਾਂ ਵੀ ਇੱਥੇ ਇਸ ਗੱਲ ਨੂੰ ਨਾ ਤਾਂ ਲੋਕ ਨਿਡਾਰੀ ਆ ਅਤੇ ਨਾ ਲੋਕ ਜਿਹੜਾ ਵੈਰ ਤੋਂ ਪਾਸੇ ਹੋਏ ਆ। ਸੋ ਮੇਰੇ ਖਿਆਲ ਆਪਾਂ ਫਿਲੋਸਫੀ ਔਰ ਇਹੋ ਹੀ ਆਪਾਂ ਵੇਖ ਰਹੇ ਹਾਂ ਕਿ ਆ ਜਿਹੜਾ ਵਾਤਾਵਰਨ ਨੂੰ ਬਚਾਉਣ ਦੀਆਂ ਗੱਲਾਂ ਵਾ ਉਹ ਵੀ ਐਵੇਂ ਲਿਪ ਸਰਵਿਸ ਆ। ਆਪਾਂ ਆਪਣੇ ਆਪ ਨੂੰ ਸਾਰੇ ਨਾਨਕ ਲੇਵਾ ਕਹਿੰਦੇ ਹਾਂ, ਪਰ ਕੀ ਅਸੀਂ ਵਾਕਈ ਫੋਲੋ ਕਰ ਰਹੇ ਹਾਂ? ਕੀ ਅਸੀਂ ਵਾਕਈ ਆਪਣੇ ਹਵਾ ਨੂੰ ਅਸੀਂ ਗੁਰੂ ਮੰਨ ਰਹੇ ਹਾਂ? ਪਾਣੀ ਨੂੰ ਅਸੀਂ ਵਾਕਈ ਪੈਦਾ ਮੰਨ ਰਹੇ ਹਾਂ? ਕੀ ਅਸੀਂ ਆਪਣੀ ਧਰਤੀ ਨੂੰ ਵਾਕਈ ਮਾਂ ਮੰਨ ਰਹੇ ਹਾਂ? ਕੀ ਕਰ ਲਿਆ ਅਸੀਂ ਸਾਰਿਆਂ ਨਾਲ? ਸੋ ਨਾ ਹੀ ਮੇਰੇ ਖਿਆਲ ਆਪਾਂ ਕਿਸੇ ਨੇ ਵੀ, ਆਈ ਥਿੰਕ ਵੀ ਆਰ ਆਲ ਗਿਲਟੀ ਵੀ ਅਸੀਂ ਜੋ ਕੀਤਾ ਵਾ, ਜੋ ਬਾਬੇ ਨਾਨਕ ਨਾਲ ਕੀਤਾ ਵਾ, ਔਰ ਇਸ ਮੌਕੇ 'ਤੇ ਵੀ ਜੋ ਅਸੀਂ ਕਰ ਰਹੇ ਹਾਂ। ਸੰਗਤ ਅਤੇ ਪੰਗਤ ਦੀ ਤੁਸੀਂ ਗੱਲ ਕੀਤੀ ਹੈ, ਬਾਬੇ ਨਾਨਕ ਦੀ ਫਿਲੋਸਫੀ ਦੇ ਵਿੱਚ ਸਟੇਜ ਨਾਮ ਦਾ ਜੀ ਸ਼ਬਦ ਹੀ ਨਹੀਂ ਹੈਗਾ। ਬਾਬੇ ਨਾਨਕ ਅਤੇ ਸੰਗਤ ਅਤੇ ਪੰਗਤ ਦੀ ਗੱਲ ਕੀਤੀ ਹੈ ਹਮੇਸ਼ਾ, ਸਟੇਜ ਦੀ ਫਿਲੋਸਫੀ ਕਿੱਥੋਂ ਆ ਗਈ? ਜਦੋਂ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਚਾਹੇ ਫਿਰ ਜੋ ਪੰਥਕ ਪਾਰਟੀ ਕਰ ਦੀ ਗੱਲ ਕਰ ਰਹੀ ਆ, ਅਕਾਲੀ ਦਲ ਦੀ ਗੱਲ ਕਰ ਲਈਏ ਜਾਂ SGPC ਦੀ ਗੱਲ ਕਰ ਲਈਏ, ਇਹ ਕੰਸੈਪਟ ਹੀ ਕਿੱਥੋਂ ਆ ਗਿਆ ਹੈ? ਸਟੇਜ ਦਾ ਤਾਂ ਕੰਸੈਪਟ ਹੀ ਹੈ ਨਹੀਂ ਸੀ ਬਾਬੇ ਨਾਨਕ ਦੀ ਫਿਲੋਸਫੀ ਦੇ ਵਿੱਚ। ਸਟੇਜ ਇੱਕ ਦੀ ਵੀ ਗੱਲ ਨਾ ਕਰੀਏ ਆਪਾਂ, ਸਟੇਜ ਦੀ ਤਾਂ ਗੱਲ ਹੀ ਨਹੀਂ, ਉਹਦੇ 'ਚ ਸਿਰਫ ਇੱਕੋ ਹੀ ਹੁੰਦਾ ਵਾ। ਦੇਖੋ ਬਾਬਾ ਨਾਨਕ ਵੇਲੇ ਔਰ ਅੱਜ ਵੇਲੇ ਇੰਨਾ ਕੁ ਜ਼ਰੂਰ ਫਰਕ ਆ ਵੀ ਹੁਣ ਆਬਾਦੀ ਬਹੁਤ ਜ਼ਿਆਦਾ ਵਾ। ਜੇ ਆਪਾਂ ਇਕੱਠੇ ਬਹਿ ਕੇ ਜੇ ਉੱਥੇ 50,000 ਲੱਖ ਲੋਕ ਹਾਂ ਤਾਂ ਸ਼ਾਇਦ ਉਹ ਗੱਲ ਪੂਰੀ ਸਾਹਮਣੇ ਬੰਦਾ ਸ਼ਕਲ ਵੀ ਨਹੀਂ ਵੇਖ ਸਕਦੇ ਤੁਹਾਡੀ। ਸੋ ਉੱਚਾ ਥਾਂ ਦੇ ਉੱਤੋਂ ਜਿੱਥੇ ਸ਼ਕਲ ਵੇਖ ਸਕਣ, ਉਹ ਸਿਰਫ ਮਾਇਨਾ ਸਟੇਜ ਦਾ ਵਾ। ਇਹ ਨਹੀਂ ਕਿ ਕੋਈ ਲੀਡਰੀ ਝਾੜੋ ਤੁਸੀਂ ਸਟੇਜ ਦੇ ਉੱਤੇ, ਝਾੜਦੇ ਤਾਂ ਲੀਡਰੀ ਹੈ। ਬੜਾ ਅਫਸੋਸ ਹੈ, ਬਹੁਤ ਅਫਸੋਸ ਹੈ, ਔਰ ਮੈਂ ਇਸੇ ਕਰਕੇ ਹੀ ਅਸੀਂ ਤਾਂ ਕਿਸੇ ਨਾ ਗਏ ਹਾਂ ਅਤੇ ਨਾ ਹੀ ਅਸੀਂ, ਕਿਉਂਕਿ ਇਹਦੇ 'ਚ ਜਿਹੜੀ ਸਾਂਝੀ ਗੱਲ ਆ, ਸਾਂਝੀ ਵਾਰਤਾਲਾਪ ਆ, ਉਹ ਨਜ਼ਰ ਆ ਨਹੀਂ ਰਹੀ। ਸੋ ਇਸ ਕਰਕੇ ਆਈ ਥਿੰਕ ਆਸ ਕਰੀਏ, ਅਰਦਾਸ ਕਰੀਏ ਵੀ ਆਪਾਂ ਅਗਲੇ ਦਿਨਾਂ ਦੇ ਵਿੱਚ ਕੋਈ ਸਿਆਣਪ ਵਰਤੀਏ। ਕਰਤਾਰਪੁਰ ਸਾਹਿਬ ਬਾਰੇ ਮੈਂ ਜ਼ਰੂਰ ਕਹਿਣਾ ਚਾਹੂੰਗਾ, ਮੈਂ ਵਾਪਸ ਉਸ ਗੱਲ 'ਤੇ ਆ ਰਿਹਾ ਵਾਂ ਕਿ ਉੱਥੇ ਜਿਹੜੇ ਇੰਤਜ਼ਾਮ ਸੀ ਬਹੁਤ ਵਧੀਆ ਸੀ, ਔਰ ਜੋ ਉੱਥੇ ਵੇਖਣ ਨੂੰ ਮਿਲਿਆ ਉਹ ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਉਹਨਾਂ ਨੇ ਕਈ ਚੀਜ਼ਾਂ ਸੰਭਾਲ ਕੇ ਉਸ ਤਰ੍ਹਾਂ ਰੱਖੀਆਂ ਵਾ ਉੱਥੇ, ਜਿਵੇਂ ਖੂਹ ਜਿੱਥੋਂ ਬਾਬਾ ਨਾਨਕ ਸ਼ਾਇਦ ਉਹ ਟਿੰਡਾਂ ਦੇ ਨਾਲ ਪਾਣੀ ਕੱਢਦੇ ਸੀ ਔਰ ਵਰਤਦੇ ਸੀ, ਉਹ ਬਹੁਤ ਵਧੀਆ ਮੇਨਟੇਨ ਕੀਤਾ ਵਾ, ਉਹ ਚੱਲਦਾ ਹਾਲੇ ਵੀ, ਔਰ ਪਾਣੀ ਵੀ ਨਜ਼ਰ ਆਉਂਦਾ। ਪਤਾ ਨਹੀਂ ਪਾਣੀ ਜਿਹੜਾ ਵਾ ਇਸ ਮੌਕੇ ਵਾਸਤੇ ਪਾਇਆ ਜਾਂ ਵਾਕਈ ਨੈਚੁਰਲ ਹੈ, ਮੈਨੂੰ ਨਹੀਂ ਪਤਾ। ਜੋ ਬਾਕੀ ਜੋ ਇੰਤਜ਼ਾਮ ਕੀਤੇ, ਜੋ ਕੰਸਟਰਕਸ਼ਨ ਕੀਤੀ ਹੈ ਉੱਥੇ, ਜਿਵੇਂ ਹੁਣੇ ਭਾਈ ਸਾਹਿਬ ਇੱਕ ਜ਼ਿਕਰ ਕਰ ਰਹੇ ਸੀ, ਆਪਣੇ ਪੱਤਰਕਾਰੀ ਜ਼ਿਕਰ ਕਰ ਰਹੇ ਸੀ ਵੀ ਕਿਹੜੀਆਂ ਸਰਕਾਰਾਂ ਵਾ ਜਿਹੜੀਆਂ ਕਿਤੇ ਗੁਰਧਾਮ ਬਣਾਉਂਦੀਆਂ ਵਾ, ਔਰ ਇਹ ਇੱਕ ਬੇਗਾਨੀ ਸਰਕਾਰ, ਉਹਨਾਂ ਨੇ ਇਹ ਇੰਨਾ ਪੈਸਾ ਉੱਥੇ ਖਰਚਿਆ ਵਾ। ਸੋ ਬਹੁਤ ਸ਼ਲਾਘਾਯੋਗ ਕਦਮ ਹੈ ਜਿਹੜਾ ਉਹ ਸਰਕਾਰ ਨੇ ਚੁੱਕਿਆ, ਔਰ ਤੁਸੀਂ ਵੇਖੋਗੇ ਵੀ ਕਿੰਨਾ ਐਫਰਟ ਆ ਪਿਛਲੇ 10 ਮਹੀਨਿਆਂ 'ਚ ਜਾਂ ਸਾਲ ਦੇ ਵਿੱਚ ਉਹਨਾਂ ਨੇ ਕਰ ਦਿਖਾਇਆ ਵਾ। ਮੇਰੇ ਖਿਆਲ ਇਹਦੇ ਤੋਂ ਸਾਨੂੰ ਸਭ ਨੂੰ ਸਬਕ ਲੈਣਾ ਚਾਹੀਦਾ ਵਾ, ਔਰ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਜਿਵੇਂ ਗੁਰੂ ਨਾਨਕ ਨੇ ਕਿਹਾ ਸੀ ਵੀ ਐਵੇਂ ਪਿਆਰ ਨਾਲ ਰਹੀਏ ਸਾਰੇ। ਮੇਰੇ ਖਿਆਲ ਇਹਦੇ ਨਾਲ ਸਾਡੇ ਦੋਵਾਂ ਮੁਲਕਾਂ ਦੇ ਵਿੱਚ ਜਿਹੜੇ ਤਲਾਕਾਤ ਆ ਉਹਨਾਂ 'ਚ ਇੱਕ ਨਵੀਂ ਸ਼ੁਰੂਆਤ ਦੀ ਆਸ ਕਰਨੀ ਚਾਹੀਦੀ ਸਾਨੂੰ। ਧੰਨਵਾਦ ਸਾਨੂੰ। ਥੈਂਕ ਯੂ। ਕੈਮਰਾਮੈਨ ਦੀਪਕ ਦਿਨਾ, ਰਵਿੰਦਰ ਸਿੰਘ, ਦੈਨਿਕ ਸਵੇਰਾ TV, ਚੰਡੀਗੜ੍ਹ।